ਤਬੂੰ ਕੀਟ ਤਾਲੋ ਤਫੰਗੂ ਸੰਭਾਰੋ ਸੱਚੇ ਪਾਤਸ਼ਾਹ ਆਪਣੀ ਨਿਮਰਤਾ ਵਿੱਚ ਕਹਿੰਦੇ ਤਦੋਂ ਸਤਿਗੁਰੂ ਜੀ ਕਹਿੰਦੇ ਅਸੀਂ ਤਫੰਗ ਬੰਦੂਕ ਸੰਭਾਲ ਲਿਆ ਆਪਣੇ ਆਪ ਨੂੰ ਕੀੜਾ ਦੱਸ ਦੇ ਮਹਾਰਾਜ ਦਸੇ ਪਾਤਸ਼ਾਹ ਹਿਰਦੇ ਏਕ ਰਾਵੰਤ ਕੇ ਤੱਕ ਮਾਰੋ ਉਸ ਵੇਲੇ ਰਾਵੰਤ ਜਿਹੜਾ ਰਾਜਪੂਤ ਸੀ ਨਾ ਉਹਦੇ ਮਾਰੀ ਤੱਕ ਕੇ ਇੱਕ ਦੇ ਗਿਰਿਓ ਝੂਮ ਭੂਮ ਹਾਂ ਡਿੱਗ ਪਿਆ ਝੂਮ ਕੇ ਧਰਤੀ ਤੇ ਕਰਿਓ ਯੁੱਧ ਸੁੱਧ ਐਸਾ ਸਾਫ ਜੰਗ ਕੀਤਾ ਤਉ ਮਾਰ ਬੋਲਿਓ ਫੇਰ ਮਾਰ ਲੋ ਬੋਲੇ ਮਹਾਮਾਨ ਕ੍ਰੁਦ ਬਹੁਤ ਗੁੱਸੇ ਵਿੱਚ ਹੰਕਾਰੀ ਸਜਿਓ सजे पास मारना कीते बाण लै बाम पान चलाए तीजा बाण लै के खबे पास चला दिता लगे जा खबे हाथ च लैके चला दिता ठीक है लगे जा लगे ना कशु जान पाए इस तरह चलाई जाने सुरमे आस चाहे लगे किसी चाहे ना लगे खमीज के चलाई जाते हैं रुद्र रस कहिंदे आ सो तौ लो दैव युद्ध कीनो उजारं उजारं तौ लो दैव युद्ध कीनो उजारं सो बड़ा भारी उजारं प्रगट जंग कीता उजारं प्रगट दा प्रकाश दा नहीं इत्थे तिना खेद कै बार के बीच डारं हांजी तिना खेद कै बार के बीच डारं हां इस तरह खेद कै बार के बीच डारं खेद के खिच के जां गुस्से विच आके तो बार के बीच डारं ए सारे इन्हां दे विच वार दित्ते तीर मार दित्ते चला दित्ते मार बुंगम छुट्टी बाण गोली इस तरह सतगुरु गरीब नवाज सच्चे पातशाह जी तीर मार दिया ते मार बुंगम तिले दा नाम है उधरों भी गोलियां ते तीर चलदे हन मार पै रही है मनो सूर बैठे भली खेल होली इस तरह जानो सूर में होली खेडदे हन भली प्रकार गिरे वीर भूम सरंग सांग पेलन इस तरह सूर में डिगदे धरती ते सरंग सांग सरंग तीर ते सांग बरछियां पेलन चलाउंदे हन दबाउंदे हन उन्हां दे नाल रंगे श्रौन बस्त्रं मनो फाग खेलं बस्त्र आए रंगे के जिन्हें होली खेड के लाल रंग ना कपड़े रंग दे दे लियो जीत बैरी किया आन डेर दुश्मन नु जित लिया डेरा कर लिया गुरु कहने आके देऊ जाए पार हरे बार के रंग हरे रहे बार के रंग एक बार ले पासे रह जा करके सतगुरु जी ने देऊ जाए पारंग रहे बार के रंग कईयां ने तां विके रहिंदे ने चलाए हो तीर ते कईयां ने पार कर दिंदे आ कईयां ने डेरे इधर रख ले कईयां ने डेरे पार कर ले तीरां दा लाउणा ते वार पार दा ला लेना डेरियां दा लाउणा ले पासे कुछ ने पार ला ले भई रात गुबार के अर्द जम जदों दी रात ने गाढ़ा नेरा होया रात नू तबै छोर के बार दे वै दमामू हां तबे फिर पड़े पंगती तबे तबे छोर के बार बार के दरवाजे छड गए बार दरवाजे चल लकड़ दे किले दा दरवाजा हो तबै छोर के बार दे वै दमामू तबै छोर के बार बार दरवाजे छड के वे ओ दमामू दमामू जेड़े दमामे सी धौंसे ओ भी छड दित्ते विच सूरज का नाम है सूरज प्रगट रात बतीत होई चले वीर चालाक खगुं खिलान उस वीर बहादुर चलाक चतर खग कृपान लै करके खिलान खोल के खिच के भजो अल्फ खान ना खाना संभारे इधर गुरु के वालों गए सूरमे रात इस तरह बतीत हुई है अगड़ा अगे कौन है सूरमा भजो अल्फ खान ना खाना संभारे सूरमा आया सी ना दिल्ली तो ये भज गया कहिंदे ना खाना संभारियो खाना भी नहीं संभालना खाना नु नहीं संभालिया भजे और धीर ना धीर बेचारे बाकी भी सूर ने भज गए धीरज की विचार ही नहीं की है ही नहीं कोई धीरज दवाण वाला उथे नदी पै दिन अष्ट कीने मुकाम आठ दिन कहिंदे नदी दे पार किनारे ते मुकाम स्थिति कीती टिकाणा कीता ठहरना कीता भली भांत देखे सब राज धाम राजां दे घर जेड़े बनाए सी ओ वेखे भली प्रकार जो पई ए त हम होए विदा घर आए इस तरह विदा होके कहिंदे आ गए घर नू उधर सुलह वास्ते चले गए इन जेड़े सन मुसलमान ते हिंदू इन्होंने अपने श्री जी मिलना कीता उन्होंने बारे मारे इत्थे इशारा कर रहे है इस वास्ते भाई कथा इत्थे संपूर्ण हुई इस त्योहार दी आल सुन इलाके का नाम इन्हू मार के इस तरफ नू आना कीता अनेक प्रकार दे कीते आनंद सुख सुख मानना कीता आके आनंद पूरी दे विच चल नाटक ग्रंथे नदौन युद्ध वर्णन नदौन का जंग वर्णन किया इस विचित्र नाटक ग्रंथ विच नाम नौमो त्याय नौमा त्याय है नाम इस दा समाप्त मस्त शुभ मस्त अफजू समाप्त है शुभ श्रेष्ठ है अफजू बाकी हुण सुनो चौपाई बहुर बरखे भांत बताए महाराज ने बहुत तरीके नाल इस तरह समय बतीत किया चुन चुन चोर सब गह काए इस तरह चुन चुन के मारे चोर एरे ते साखी ला लेनी बसी पठाना वाला मारिया सी ने जिन्हें लड़की दी जित लुकी
ਗਈ ਸੀ ਉਹਨੂੰ ਸਤਿਗੁਰ ਸੱਚੇ ਪਾਤਸ਼ਾਹ ਨੇ ਧਰਤੀ ਚ ਗੱਡ ਕੇ ਤੀਰਾਂ ਨਾਲ ਬਿੰਨ ਕੇ ਲੱਸੀ ਤੜਪਾ ਕੇ ਕੁੱਤਿਆਂ ਨੂੰ ਤੜਵਾ ਕੇ ਮਰਵਾਇਆ ਸੀ। ਇਹ ਭਾਜ ਸ਼ਹਿਰ ਤੇ ਗਏ, ਕਈ ਤਾਂ ਡਰਦੇ ਭਾਜ ਹੀ ਗਏ ਸ਼ਹਿਰ ਚੋਂ, ਭੁੱਖ ਮਰਤ ਫਿਰ ਆਵਤ ਪਏ, ਇਹ ਭੁੱਖੇ ਮਰਦੇ ਫਿਰ ਆ ਜਾਂਦੇ ਆ। ਦਬਲਾ ਖਾਨ ਦਲਾਵਰ ਆਏ, ਇਸ ਤਰ੍ਹਾਂ ਕਰਦਾ ਦਲਾਵਰ ਖਾਨ ਸੀ ਜਿਹੜਾ ਉਹ ਆ ਗਿਆ, ਉਹ ਤੇ ਆਪਣਾ ਹਮ ਔਰ ਪਠਾਏ, ਉਹਨੇ ਆਪਣਾ ਪੁੱਤ ਭੇਜਿਆ ਦਲਾਵਰ ਖਾਨ ਨੇ ਆਪਣਾ ਪੁੱਤ ਭੇਜਿਆ। ਚੜ੍ਹਤ ਕਰੀ ਖਾਨਣ ਮਿਲ ਖਾਨਾਂ ਨੇ ਮਿਲ ਕੇ ਨਾ ਝੂਰੀ ਚੋਰੀ ਘਾਤ ਲਾਉਣ ਵਾਸਤੇ ਸਲਾਹ ਕਰ ਲਈ ਤੇ ਚੜ੍ਹਾਈ ਕੀਤੀ। ਜਦ ਦਲ ਪਾਰ ਨਦੀ ਕੇ ਆਏ, ਜਦੋਂ ਨਦੀ ਤੋਂ ਪਾਰ ਆਇਆ ਦਲ ਫੌਜ, ਆਨ ਆਲਮ ਹਮੇ ਜਗਾਇਆ, ਭਾਈ ਆਲਮ ਸਿੰਘ ਨੇ ਮਹਾਰਾਜ ਦਸਵੇਂ ਪਾਤਸ਼ਾਹ ਕਹਿੰਦੇ ਸਾਨੂੰ ਆ ਕੇ ਜਗਾਇਆ, ਕਿਉਂਕਿ ਉਦੋਂ ਅੰਮ੍ਰਿਤ ਨਹੀਂ ਛਕਿਆ, ਇਸ ਵਾਸਤੇ ਆਲਮ ਨਾ ਹੈ। ਤੋਰ ਪਰਾ ਸਦ ਹੀ ਨਰ ਜਾਗੇ, ਹਾਂਜੀ ਤੋਰ ਪਰਾ ਸਦ ਹੀ ਨਰ ਜਾਗੇ, ਰੌਲਾ ਪੈ ਗਿਆ ਸਾਰੇ ਲੋਕ ਜਾਗ ਪਏ ਉਸ ਵੇਲੇ। ਮੈਂ ਕਹਿ ਸਸਰ ਵੀਰ ਰਿਸ ਪਾਗੇ, ਵੀਰ ਆਸ ਪਾਗੇ ਰੰਗੇ ਗਏ ਸ਼ਸਤਰਾਂ ਨੂੰ ਪਕੜ ਪਕੜ ਕੇ, ਛੁੱਟਣ ਲੱਗੀ ਤਫੰਗ ਹੈ ਤਬ ਹੀ, ਉਦੋਂ ਬੰਦੂਕਾਂ ਛੁੱਟਣ ਲੱਗੀਆਂ ਚੱਲੀਆਂ। ਮੈਂ ਕਹਿ ਸਸਰ ਰਸਾਨ ਨੇ ਸਦ ਹੀ ਸਾਰੇ ਸ਼ਸਤਰ ਪਕੜ ਪਕੜ ਕੇ ਗੁੱਸੇ ਵਿੱਚ ਆ ਗਏ। ਜ਼ਰੂਰ ਭਾਂਤ ਤਿੰਨ ਕਰੀ ਪੁਕਾਰ, ਬੜੀ ਭਿਆਨਕ ਪੁਕਾਰ ਕੀਤੀ, ਉੱਚੀ ਰੌਲਾ ਪਾਇਆ। ਹੋਰ ਸੁਣਾ ਸਰਤਾ ਕੇ ਪਾਰਾ, ਸਰਤਾ ਨਦੀ ਤੋਂ ਪਾਰਲੇ ਪਾਸੇ ਰੌਲਾ ਸੁਣਿਆ, ਜਦੋਂ ਜੰਗ ਪ੍ਰਿਆਤ ਛੰਦ ਬੱਜੀ ਪੇਰ ਪੁੰਕਾਰ ਧੁੱਕੇ ਨਗਾਰੇ, ਢੇਰੀਆਂ ਪੁੰਕਾਰ ਬੱਜੀ ਪੇਰ ਪੁੰਕਾਰ ਧੁੱਕੇ ਧੁੰਕੇ ਨਗਾਰੇ, ਸੋ ਬੋਲਦਿਆਂ ਨਗਾਰੇ ਤੇ ਢੇਰੀਆਂ ਜਿਹੜੀਆਂ ਉਹ ਬੋਲ ਰਹੀਆਂ ਹਨ, ਵੱਜ ਰਹੀਆਂ ਹਨ। ਮਹਾਂਵੀਰ ਬਾਨੈਤ ਬੰਕੇ ਬੁਕਾਰੇ, ਮਹਾਂ ਵੱਡੇ ਵੀਰ ਬਹਾਦਰ ਬਾਨੈਤ ਬੰਕ ਹਣ ਕੇ ਬੰਕੇ ਸੁੰਦਰ ਬਕਾਰੇ ਬੋਲਦੇ ਹਨ। ਪਏ ਬਾਹੋ ਆਘਾਤ ਨੱਚੇ ਮਰਾਲਮ, ਜਗਾਰੇ ਮੈਂ ਤੈਨੂੰ ਦਿਨੇ ਵੀ ਸੁੱਤੇ ਤੇ ਰਾਤ ਨੂੰ ਵੀ ਸੁੱਤੇ, ਪਏ ਬਾਹੋ ਜੰਗ ਦੀ ਕਥਾ ਤੇ ਨੀਂਦ ਆ ਗਈ, ਕੀ ਕਰੋਗੇ ਤੁਸੀਂ ਹੋਏ, ਪਏ ਬਾਹੋ ਆਘਾਤ ਨੱਚੇ ਮਰਾਲੰ, ਪਏ ਹੋਏ ਬਾਹੋ ਬਹੁਤ ਆਘਾਤ, ਇੱਕ ਰਸ ਚੱਲਦੇ ਹਨ ਬਹੁੰਦੇ ਹਨ, ਨੱਚੇ ਮਰਾਲੰ ਨੱਚੇ ਨੱਚਦੇ ਮਰਾਲੰ, ਘੋੜੇ ਅਸਵਾਰੀ ਦਾ ਨਾਮ ਹੰਸਾਂ ਦੀ ਤਰ੍ਹਾਂ, ਕਿਰਪਾ ਸਿੰਧ ਕਾਲੀ ਠੀਕ ਹੈ ਪੜ੍ਹ ਰੰਗੀ ਕਰਾਲੰ, ਕਿਰਪਾ ਦੇ ਸਮੁੰਦਰ ਸਤਿਗੁਰ ਨੇ ਕਾਲੀ ਨਾਮ ਤੋਪ ਦਾ, ਇੱਥੇ ਇਹ ਤੋਪ ਆ ਗੁਰੂ ਸਾਹਿਬ ਦੀ, ਉਹਦਾ ਨਾਮ ਕਾਲੀ ਰੱਖਿਆ, ਕਹਿੰਦੇ ਗਰਜੀ ਕਰਾਲੰ ਗਰਜੀ ਗਰਜੀ ਕਰਾਲੰ ਭਿਆਨਕ, ਜਿਹੜੇ ਕਾਲੀ ਨਾਮ ਦੀ ਤੋਪ ਸੀ। ਨਦੀਂ ਲਖਿਓ ਕਾਲ ਰਾਤਰੰ ਸਮਾਨ, ਹਾਂਜੀ ਨਦੀਂ ਲਖਿਓ ਕਾਲ ਰਾਤਰੰ ਸਮਾਨ, ਸੋ ਨਦੀਂ ਲਖਿਓ ਕਾਲ ਰਾਤਰੰ ਸਮਾਨ, ਜਿਹੜੇ ਨਦੀ ਦੇ ਉੱਪਰ ਸੀ ਨਾ ਉਹਨਾਂ ਜਾਣਿਆ ਕਿ ਇਹ ਅੱਜ ਦੀ ਜਿਹੜੀ ਰਾਤ ਸਾਡੇ ਵਾਸਤੇ ਕਾਲ ਦੇ ਸਦਰਸੀ ਹੈ। ਕਰੇ ਸੂਰਮਾ ਸੀਤ ਪਿੰਗੁੰ ਪ੍ਰਮਾਨ, ਸੂਰਮੇ ਇੰਨੇ ਠੰਡੇ ਕਰ ਦਿੱਤੇ ਜਿਵੇਂ ਪਿੰਗਲਾ ਹੁੰਦਾ ਨਾ, ਪਿੰਗਲਿਆਂ ਦੀ ਤਰ੍ਹਾਂ ਪਿੰਗਲਿਆਂ ਦੇ ਪ੍ਰਮਾਨ ਸਦਰਸ ਵਰਗੇ ਬਣਾ ਦਿੱਤੇ, ਇੰਨੀ ਠੰਡ ਹੋ ਗਈ ਹੱਥ ਨਹੀਂ ਹਿਲਦੇ ਗੇ। ਇਤੇ ਵੀਰ ਗੱਜੇ ਭਏ ਨਾਦ ਭਾਰੇ, ਕੇਂਦਰੋ ਗੁਰੂ ਕੇ ਸੂਰਮੇ ਗਾਜਦੇ ਬੜਾ ਭਾਰੀ ਸ਼ਬਦ ਹੋਇਆ ਹੈ। ਭਜੇ ਖਾਨ ਖੂਨੀ ਬਿਨਾ ਸ਼ਸਤਰ ਝਾਰੇ, ਹਾਂ ਸ਼ਸਤਰ ਝਾੜੇ ਚਲਾਏ ਤੋਂ ਬਗੈਰ ਹੀ ਭੱਜ ਗਏ ਭਗੌੜੇ ਹੋ ਗਏ। ਨਰਾਜ ਛੰਦ ਨਿਲਾਜ ਖਾਨ ਭੱਜੇ ਭੱਜੇ ਹੋ, ਇਹ ਕੀ ਨਾਮ ਇਹਦਾ, ਦਲਾਵਰ ਖਾਨ ਜਿਹੜਾ ਪੁੱਤਰ ਸੀ, ਠੀਕ ਹੈ ਦਲਾਵਰ ਖਾਨ ਜਿਹੜਾ ਪੁੱਤਰ ਸੀ, ਇਹ ਨਿਲਾਜ ਹੋ ਕਰਕੇ ਖਾਨ ਭੱਜ ਗਿਆ ਸ਼ਰਮ ਤੋਂ ਰਹਿਤ, ਜਾਂ ਨਿਲਾਜ ਖਾਨ ਨਾ ਰੱਖ ਲਵੋ, ਚਲੋ ਕਿੰਨੀ ਨਾ ਸ਼ਸਤਰ ਸਜੇ ਹੋ, ਕਿਸੇ ਨੇ ਸ਼ਸਤਰ ਸਜਾਇਆ ਹੀ ਨੀ, ਤੂੰ ਤਿਆਗ ਖੇਤ ਕੋ ਚੱਲੇ, ਖੇਤ ਜਾਣ ਭੂਮੀ ਨੂੰ ਛੱਡ ਕੇ ਭੱਜ ਗਏ, ਸੋ ਵੀਰ ਵੀਰ ਹਾਂ ਭਲੇ, ਹਾਂ ਸੋ ਵੀਰ ਵੀਰ ਹਾਂ ਭਲੇ, ਪਾਠ ਇਸ ਤਰ੍ਹਾਂ ਕਰਨਾ ਅਰਥ ਵਾਸਤੇ ਉਸ ਤਰ੍ਹਾਂ ਕਰ ਲੈਣਾ, ਸੋ ਵੀਰ ਜਿਹੜਾ ਸੋ ਸ੍ਰੇਸ਼ਟ ਵੀਰ ਬਹਾਦਰ ਹੈ, ਉਹ ਵੀਰ ਸੂਰਮੈ ਤਾਂ ਹਾਂ ਨਾ ਵਿਨਾਸ ਲਾਉਂਦਾ ਗੱਦ ਹਾਂ ਪਾਠ ਆਉਂਦਾ ਨਾ, ਸੋ ਇਸ ਤਰ੍ਹਾਂ ਹਾਂ ਨਾਸ ਕਰਨ ਵਾਲੇ ਭਲੇ ਚੰਗੇ ਕੀਤੇ, ਭਲੇ ਚੰਗੇ ਹਾਂ ਨਾਸ ਵੀਰ ਬਹਾਦਰ ਕੀਤੇ, ਸੋ ਸ੍ਰੇਸ਼ਟ ਵੀਰ ਬਹਾਦਰਾਂ ਨੇ, ਚੱਲੇ ਤੁਰੇ ਤੁਰਾਏ ਕਾ, ਚੱਲੇ ਹਨ ਤੁਰ ਤੁਰਾਏ ਕਾ ਘੋੜਿਆਂ ਨੂੰ ਤੋਰ ਕੇ, ਸਕੇ ਨਾ ਸਤਰ ਉਠਾਏ, ਸ਼ਸਤਰ ਨੀ ਉਠਾ ਸਕੇ, ਜਾਂਦੇ ਹੋਏ ਉੱਥੇ ਛੱਡ ਗਏ, ਨਾ ਲੈ ਹਥਿਆਰ ਗੱਜ ਗੱਜ ਹੀ, ਹਥਿਆਰ ਲੈ ਕੇ ਗੱਜਣਾ ਕਿਸੇ ਕਹਿਰਾਂ ਨੇ, ਨਿਹਾਰ ਨਾਰ ਲੱਜ ਹੀ, ਇੰਨਾ ਸ਼ਰਮਿੰਦੇ ਹੋ ਰਹੇ ਜਿਹੜੀਆਂ ਇਸਤਰੀਆਂ, ਉਹ ਵੇਖ ਕੇ ਸ਼ਰਮਿੰਦਗੀ ਦੇ ਸਹਿਤ ਦੁਨੀਆਂ ਸਾਡੇ ਘਰਾਂ ਵਾਲੇ ਹਥਿਆਰ ਸੁੱਟ ਕੇ ਭੱਜ ਆਏ ਹੈ, ਜਾਂ ਇਸਤਰੀਆਂ ਨਾਲ ਵੀ ਬਹੁਤ ਨਿਰਲੱਜ ਹੋ ਗਏ, ਦੋਹਰਾ ਬਰਵਾ ਗਾਉਂ ਉਜਾਰ ਕਾ, ਜਦੋਂ ਹੋਰ ਕੋਈ ਗੱਲ ਨਾ ਹੋਈ ਗੁਰੂ ਕਾ ਤੇ ਧਾਵਾ ਬੋਲ ਕੇ ਸਫਲ ਨਾ ਹੋ ਸਕੇ ਤੇ ਪਿੱਛੇ ਭੱਜਣਾ ਪੈ ਗਿਆ, ਜਾਂਦੇ ਹੋਏ ਇੰਨਾ ਕੁ ਕਰ ਗਏ ਬਰਵਾ ਗਾਉਂ, ਬਰਵਾ ਪਿੰਡ ਦਾ ਨਾਮ ਹੈ, ਉਹਨੂੰ ਉਜਾੜ ਕੇ ਕਰੇ ਮੁਕਾਮ ਭਲਾਣ, ਤੇ ਭਲਾਣ ਪਿੰਡ ਦਾ ਨਾਮ ਉਹ ਚ ਮੁਕਾਮ ਡੇਰਾ ਲਾ ਲਿਆ, ਕਾਬਲ ਹਮੇ ਨਾ ਛੋਏ ਸਕਾ, ਮਹਾਰਾਜ ਕਣਗੀ ਤਰਕ ਨੇ ਖਾਲਸਾ ਜੀ ਪਰਮੇਸ਼ਰ ਦੀ ਕਿਰਪਾ ਕਰਕੇ ਸਾਨੂੰ ਨੀ ਛੂ ਸਕੇ, ਲੱਗ ਨੀ ਸਕੇ, ਭਜਦ ਪਏ ਨਿਧਾਨ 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 ਅੰਤ ਨੂੰ ਭੱਜਦੇ ਪਏ ਹੋਏ, ਭੱਜ ਗਏ ਦੌੜ ਗਏ, ਬਾਬ ਬਲ ਇਹਾਂ ਨਾ ਪਰ ਸਕਾ, ਇਸੇ ਬਲ ਨੀ ਪੈ ਸਕਿਆ ਉਹਨਾਂ ਦਾ, ਪਰਵਾ ਹਨਾ ਰਸਾਏ, ਤੇ ਬਰਵੇ ਨੂੰ ਗੁੱਸੇ ਵਿੱਚ ਆ ਕਰਕੇ ਨਾਸ ਕਰ ਦਿੱਤਾ, ਕਿਵੇਂ ਕੀਤਾ, ਸਾਲਨ ਰਸ ਜਿਵੇਂ ਬਾਣੀਓ, ਹਾਂ ਜਿਵੇਂ ਬਾਣੀਆਂ ਕਹਿੰਦੇ ਸਰੂਣਾ ਰਸ ਖਾਵੇ, ਰੋਰਨ ਖਾਤ ਬਣਾਏ, ਰੋਰਾਂ ਨੂੰ ਭੁੰਨ ਕੇ ਰੋਰ
ਤੁਰਨਾ ਰੋੜਾਂ ਦਾ ਹੈ। ਵੈਸੇ ਤਾਂ ਸਾਲਣ ਰਸ ਕਹਿੰਦੇ ਮਾਸ ਨੂੰ, ਤਰੀ ਵਾਲਾ ਖਾ ਲੈਣ, ਦੂਜਾ ਨੂੰ ਸਾਲਣ ਰਸ ਕਹਿੰਦੇ ਆ। ਪਰ ਮਹਾਰਾਜ ਪ੍ਰਮਾਣ ਦਿੰਦੇ ਬਾਣੀਆਂ ਮਾਸ ਲਿਆਉਣ ਜੋਗਾ ਤਾਂ ਹੁੰਦਾ ਨੀ, ਦਿਲ ਨੀ ਇੰਨਾ ਹੁੰਦਾ ਜਿਵੇਂ ਰੋੜਾਂ ਨੂੰ ਭੁੰਨ ਕੇ ਤੈਨੂੰ ਸਲੂਣਾ ਕਰਕੇ ਖਾ ਲਵੇ। ਇਸ ਤਰ੍ਹਾਂ ਇਹਨਾਂ ਦੀ ਦਸ਼ਾ ਹੋਈ ਹੈ। ਗੁਰੂ ਕਿਆ ਤਾ ਨੀ ਸਕੇ ਮਾਸ ਦੀ ਤਰ੍ਹਾਂ, ਤੇ ਰੋੜ ਖਾਣ ਦੀ ਤਰ੍ਹਾਂ ਜਾ ਕੇ ਬਰਵਾ ਨੂੰ ਮਾਰ ਦਿੱਤਾ। ਵਿਚਿਤਰਨਾਟ ਗ੍ਰੰਥ ਦੇ ਇਸ਼ਤਿਹਾਰ ਵਿੱਚ ਖਾਣ ਜਾਦੇ ਦਾ ਆਉਣਾ, ਡਰ ਪੈਦਾ ਹੋਇਆ, ਕਥਨ ਕੀਤਾ। ਉੱਠ ਜੈਬੋ ਪੈਦਾ ਹੋਇਆ, ਉੱਠਿਆ ਜਿਹੜਾ ਜੈਬੋ ਜਦੋਂ, ਵਰਨੰ ਜਿਹੜਾ ਵਰਨੰ ਕਥਨ, ਨਾਮ ਦਸਵਾਂ ਅਧਿਆਇ, ਦਸਵਾਂ ਅਧਿਆਇ ਹੈ ਨਾਮ ਇਸ ਦਾ। ਸਮਾਪਤ ਮਸਤ ਸੁਭ ਮਸਤ, ਸਮਾਪਤ ਹੈ ਸ੍ਰੇਸ਼ਟ। ਆਹੋ ਬਾਕੀ ਅੱਗੇ ਸੁਣੋ। ਸੈਨੀ ਜੁੱਧ ਕਥਨ ਭਜੰਗ ਪ੍ਰਿਆਤ ਛੰਦ, ਗਯੋ ਖਾਣ ਜਾਦਾ ਪਿਤਾ ਪਾਸ ਭਜਨ। ਦੋ ਘੰਟੇ ਵੀ ਨੀ ਹੋਏ, ਗਯੋ ਖਾਣ ਜਾਦਾ। ਹਾਂ, ਇਹ ਜਦੋਂ ਜਿਹੜਾ ਇਹਦਾ ਨਾਂ ਸੀ ਦਲਾਵਰ, ਦਲਾਵਰ ਦਾ ਪੁੱਤਰ ਜਦੋਂ ਮੁੜ ਗਿਆ ਭਗੌੜਾ ਹੋ ਕੇ, ਦਲਾਵਰ ਦਾ ਪੁੱਤਰ ਸੀ ਜਿਹੜਾ ਖਾਣ ਜਾਦਾ, ਇਹ ਜਿਸ ਵੇਲੇ ਮੁੜ ਗਿਆ ਸ਼ਰਮਿੰਦਾ ਹੋ ਕੇ ਉਹਦੇ ਪਾਸ ਪਹੁੰਚਿਆ, ਤਾਂ ਇਹਨਾਂ ਦਾ ਸੇਵਾਦਾਰ ਇੱਕ ਹੁਸੈਨੀ, ਉਹ ਕਹਿੰਦਾ ਕਿ ਮੈਂ ਜਾ ਕੇ ਜੰਗ ਕਰਕੇ ਕਣਕੀ ਧਰਤੀ ਫਤਿਹ ਪਾ ਕੇ ਆਉਂਦਾ। ਉਹ ਜਿਵੇਂ ਹੁਸੈਨੀ ਹੰਕਾਰ ਵਿੱਚ ਆਇਆ ਤੇ ਜਿਸ ਤਰ੍ਹਾਂ ਆਕੜਖਾ ਹੋਵੇਗਾ, ਇਧਰੋਂ ਗੁਰੂ ਸਾਹਿਬ ਜੀ ਸਿੱਖਾਂ ਨੂੰ ਭੇਜਣਗੇ ਤੇ ਗੋਪਾਲੀਆ ਹੋਵੇਗਾ ਰਾਜਾ ਨਾਲ, ਸੋ ਉਹ ਵੀ ਜਾਵੇਗਾ ਗੁਰੂ ਕਿਆਂ ਵੱਲੋਂ ਸਿੱਖਾਂ ਨੂੰ ਨਾਲ ਲੈ ਕੇ, ਤੇ ਜਿਸ ਤਰ੍ਹਾਂ ਇਹ ਅੱਗੋਂ ਆਕੜੇਗਾ ਘਰੇ ਆਇਆ ਨੂੰ ਜਾਣ ਕੇ, ਤੇ ਦੁਬਾਰਾ ਜੰਗ ਹੋਵੇਗਾ ਤੇ ਜੰਗ ਜਿਵੇਂ ਚੜ੍ਹਾਈ ਕਰੇਗਾ। ਉਹ ਸੁਣੋ, ਗਯੋ ਖਾਣ ਜਾਦਾ ਪਿਤਾ ਪਾਸ ਭੱਜਣ, ਦਲਾਵਰ ਦੇ ਪਾਸ ਆਪਣੇ ਪਿਤਾ ਦੇ ਪਾਸ ਖਾਣ ਜਾਦਾ ਜਦੋਂ ਪਾਸ ਭੱਜ ਕੇ ਪਹੁੰਚਿਆ, ਸਕੇ ਜਵਾਬ ਦੇ ਨਾ ਹਣੇ ਸੂਰ ਲੱਜਣ। ਹਾਂ, ਹਣੇ ਖਣੇ ਜਾਣ ਨਾਸ ਹੋ ਗਏ, ਸੂਰ ਮੇ ਲੱਜਾ ਸ਼ਰਮਿੰਦਗੀ ਦੇ ਨਾਲ, ਜਵਾਬ ਨੀ ਦੇ ਸਕਦੇ ਗੇ। ਬਾਹਾਂ ਠੋਕ ਬਾਹਾਂ ਹੁਸੈਨੀ ਗਰਜੇ, ਉਸ ਵੇਲੇ ਜਿਹੜਾ ਹੁਸੈਨੀ ਇਹਨਾਂ ਦਾ ਨੌਕਰ ਸੀ ਨਾ, ਉਹ ਬਾਹਾਂ ਠੋਕ ਕੇ ਹਿਲਾ ਕੇ ਗੱਜਿਆ। ਸਭੇ ਸੂਰ ਲੈ ਕੇ ਸਿਲਾ ਸਾਜ ਸੱਜਿਆ, ਹਾਂ ਸਿਲਾ ਪੱਥਰ ਦੇ ਉੱਪਰ ਰਗੜ ਕੇ ਬਣਾਏ ਜਿਹੜੇ ਸਾਜ ਆ ਨਾ, ਸ਼ਸਤਰ ਸੱਜਣ ਸਜਾਏ, ਉਹ ਲੈ ਕੇ ਨਾਲ ਸਾਰੇ ਤੇ ਸੂਰ ਮੇ ਕਰਿਓ ਜੋਰ ਸੈਨੰ ਹੁਸੈਨੀ ਪਿਆਨ। ਹਾਂ, ਪਿਆਨੀ ਚੱਲ ਪਿਆ ਹੁਸੈਨੀ ਫੌਜ ਦਾ ਜੋਰ ਨਾਲ ਲੈ ਕੇ, ਪ੍ਰਥਮ ਕੂਟ ਕੈ ਲੂਟ ਲੀਨੇ ਆਵਾਨ। ਇਹਨੇ ਜਾਣਦੇ ਨੇ ਕੀ ਕੰਮ ਕੀਤਾ ਵਾਨੰਗ ਨਾ, ਵਸਤੀਆਂ ਦਾ ਘਰਾਂ ਦਾ, ਜਿਹੜੀਆਂ ਵਸਤੀਆਂ ਸਨ ਨਾ ਘਰਾਂ ਛੋਟੇ ਛੋਟੇ, ਉਹਨਾਂ ਨੂੰ ਕੁੱਟ ਲੁੱਟ ਲਿਆ ਜਾਂਦੇ ਨੇ, ਪਹਿਲਾਂ ਇਹ ਕੰਮ ਕੀਤਾ। ਪੁਨਰ ਡੱਡ ਵਾਲੰ ਕੀਓ ਜੀਤ ਜੇਰੰ, ਇਹ ਡੱਡ ਵਾਲ ਨੂੰ ਜਿਤਨਾ ਕੀਤਾ ਜੇਰੰ ਅਧੀਨ ਕਰ ਲਿਆ। ਕਰੇ ਬੰਦ ਕੈ ਰਾਜ ਪੁੱਤਰਾਨ ਚੇਰੰ, ਹਾਂ ਇਹ ਕਰੇ ਬੰਦ ਕੈ, ਬੰਦ ਕਰਕੇ ਜਿਹੜੇ ਰਾਜਿਆਂ ਦੇ ਪੁੱਤਰਾਨ ਪੁੱਤਰ ਸੀ ਨਾ, ਉਹਨਾਂ ਨੂੰ ਇਹ ਚੇਰੰਗ ਨਾਮ, ਗੋਲੇ ਦਾ ਗੋਲਾ ਨਾ ਹੁਸੈਨੀ, ਇਸ ਵਾਸਤੇ ਚੇਰੰਗ ਨਾਮ ਇਹਦਾ ਵਰਤਿਆ, ਚੇਰੰਗ ਹੁਸੈਨੀ ਨੇ ਰਾਜਿਆਂ ਦੇ ਪੁੱਤਰ ਜਿਹੜੇ ਸੀ ਬੰਨ ਕੇ ਅਧੀਨ ਕਰ ਲਏ। ਪੁਨਰ ਦੂਨ ਕਾ ਲੂਟ ਲੀਨ ਸੁਧਾਰਨ, ਫਿਰ ਦੂਜੀ ਦੂਨ ਨੂੰ ਲੁੱਟ ਲਿਆ ਚੰਗੀ ਤਰ੍ਹਾਂ, ਕੋਈ ਸਾਹਮਣੇ ਹੋਇ ਸਕਿਓ ਨਾ ਗਵਾਰੰ, ਕੋਈ ਸਾਹਮਣੇ ਗਵਾਰ ਮੂਰਖ ਹੋ ਨੀ ਸਕਦਾ। ਲਿਓ ਸ਼ੀਨ ਅੰਨ ਦਲੰਗ ਬਾਂਟ ਦੀਯੰ, ਇਹਨੇ ਕੀ ਕੀਤਾ, ਅੰਨ ਖੋ ਲਿਆ ਸਾਰੀਆਂ ਵਸਤੀਆਂ ਵਿੱਚੋਂ ਤੇ ਆਪਣੀ ਫੌਜ ਵਿੱਚ ਵੰਡ ਦਿੱਤਾ। ਮਹਾਮੂੜੀਆਂ ਕੁਤਸਤੰ ਕਾਜ ਕੀ, ਇਹ ਐਸਾ ਮਹਾਮੂਰਖ ਹੈ, ਇਹਨੇ ਕੁਤਸਤੰ ਖੋਟਾ ਕੰਮ ਕੀਤਾ ਹੈ। ਦੋਹਰਾ ਕਿਤਕ ਦਿਵਸ ਕੁਤਸਤੰ ਨਾਮ ਖੋਟੇ ਦਾ, ਦੋਹਰਾ ਕਿਤਕ ਦਿਵਸ ਬੀਤਤ ਭਏ, ਕਈ ਕ ਦਿਨ ਬਤੀਤ ਹੋ ਗਏ ਹੁਸੈਨੀ ਨੂੰ, ਕਰਤ ਉਸੇ ਉਤਪਾ ਉਧਰ ਕਰ ਰਿਹਾ ਪਹਾੜਾਂ ਵਿੱਚ, ਗਵਾਲੇਰੀਅਨ ਕੀ ਪਰਤ ਧੀ, ਇਹ ਗਵਾਲੀਏ ਜਿਹੜੇ ਇਹਨਾਂ ਨੂੰ ਵੀ ਪੈ ਗਏ ਆ। ਆਨ ਮਿਲਤ ਕੀ ਮਿਲਣ ਕੀ ਬਾਤ, ਇਹਨਾਂ ਨਾਲ ਗੱਲ ਚੱਲ ਪਈ ਇਹਨਾਂ ਦੀ ਮਿਲਣ ਵਾਸਤੇ ਗਲੇਰੀਏ ਦੇ ਨਾਲ, ਜੋ ਦਿਨ ਦੋਇਕ ਨਾ ਵੇ ਮਿਲਤ, ਇਹ ਜੇ ਨਾ ਦੋ ਕੁ ਦਿਨ ਮਿਲਦਾ, ਤਵ ਆਵਤ ਅਰ ਰਾਏ, ਇਹ ਉਡਾ ਕੇ ਆ ਰਿਹਾ ਸੀਗਾ ਲੜਾਈ ਕਰਨ ਵਾਸਤੇ, ਨਾਲ ਤੈਨੂੰ ਕੇ ਘਰ ਦਿਖਾ। ਹਾਂਜੀ ਮਹਾਰਾਜ ਕਹਿੰਦੇ ਜੇ ਭਾਈ ਦੋ ਕੁ ਦਿਨ ਨਾ ਹੁੰਦਾ ਤੇ ਇਹ ਰੜਾ ਕੇ ਸਾਡੇ ਉੱਪਰ ਆ ਰਿਹਾ ਸੀ ਹੁਸੈਨੀ ਜਿਹੜਾ ਸੀ ਜੰਗ ਕਰਨ ਵਾਸਤੇ, ਪਰ ਹੋਇਆ ਕੀ, ਕਾਲ ਤੈਨੂੰ ਕੇ ਘਰ ਦਿਖਾ, ਕਾਲ ਅਕਾਲ ਪੁਰਖ ਪਰਮੇਸ਼ਰ ਨੇ ਤਿੰਨਾਂ ਦੇ ਘਰ ਵਿੱਚ ਹੀ ਡਾਰੀ ਕਲਹਿ ਬਣਾ, ਇਹਨਾਂ ਦੇ ਘਰ ਵਿੱਚ ਹੀ ਲੜਾਈ ਪਾ ਦਿੱਤੀ, ਉਹ ਕਿਵੇਂ ਪਈ ਅੱਗੇ ਦੱਸਦੇ ਆ। ਜੇ ਇਹਨੂੰ ਨਾ ਮਿਲਦਾ ਗਲੇਰੀਏ ਨੂੰ ਦੋ ਕੁ ਦਿਨ ਹੋਰ, ਤੇ ਇਹਨੇ ਇੱਧਰ ਆਉਣਾ ਸੀ ਅਨੰਦਪੁਰ ਨੂੰ, ਉਹ ਗਲੇਰੀਏ ਦੇ ਨਾਲ ਮਿਲਣੇ ਕਰਕੇ ਸੰਨ ਵਿੱਚ ਹੀ ਲੜਾਈ ਸ਼ੁਰੂ ਹੋ ਗਈ, ਉਹ ਅੱਗੇ ਦੱਸਦੇ ਕੀ ਦਿਨ ਹੋਈ ਹੈ। ਚੌਪਈ ਗਵਾਲੇਰੀਆ ਮਿਲਣ ਕਹੋ ਆਏ, ਜੇ ਉਹ ਗਲੇਰੀਆ ਮਿਲਣ ਵਾਸਤੇ ਆਇਆ ਨਾ ਇਹਨੂੰ ਹੁਸੈਨੀ ਨੂੰ, ਰਾਮ ਸਿੰਘ ਪੀ ਸੰਘ ਸਦਾ, ਰਾਮ ਸਿੰਘ ਵੀ ਰਾਜਪੂਤਾਂ ਵਿੱਚੋਂ ਨਾਲ ਹੈ। ਕਥਰਤ ਆਨ ਮਿਲਤ ਭਏ ਜਾਮੂ, ਹਾਂਜੀ ਚੌਥੇ ਪੈਰ ਆ ਕੇ ਰਾਤ ਨੂੰ ਮਿਲਣ ਲੱਗੇ ਨੂੰ, ਫੁੱਟ ਗਈ ਲੱਖ ਨਜ਼ਰ ਗੁਲਾਮ, ਇਹਨੂੰ ਗੁਲਾਮ ਜਾਣ ਕਰਕੇ ਨਾ ਇਹਨਾਂ ਨੂੰ ਆਪਣੇ ਤੇ ਨਿਗਾਹ ਹੀ ਫਟ ਗਈ, ਇੰਨਾ ਹੰਕਾਰ ਗਿਆ ਸੈਨੀ। ਦੋਹਰਾ ਜੈਸੇ ਰੌਕੇ ਤੇਜ ਤੇ, ਮਹਾਰਾਜ ਪ੍ਰਮਾਣ ਦੇ ਕੇ ਕਹਿੰਦੇ ਜਿਵੇਂ ਸੂਰਜ ਦੇ ਤੇਜ ਪ੍ਰਤਾਪ ਨਾਲ, ਰੇਤ ਅਧਿਕ ਤਪਤਾਏ, ਤੇ ਰੇਤਾ ਜਿਹੜਾ ਗਰਮ ਹੋ ਜੇ, ਰਵ ਬਲ ਸ਼ੁਦਰ ਨਾ ਜਾਣੀ, ਜਿਹੜਾ ਰਵ ਸੂਰਜ ਦਾ ਬਲ ਛੱਡ ਕੇ ਉਹਨੂੰ ਸ਼ੁਦਰ ਥੋੜੇ ਮਾਤਰ ਨੂੰ ਨੀ ਜਾਣਦਾ, ਕਹਿੰਦਾ ਮੈਂ ਹੀ ਹੈ, ਆਪਣੇ ਹੀ ਗਰਬਾਏ, ਆਪਣੇ ਆਪ ਚ ਹੰਕਾਰ ਕਰਦਾ, ਕਹਿੰਦਾ ਮੇਰੀ ਤਪੱਸਿਆ ਨਾਲ ਹੀ ਸੂਰਜ ਤਪਿਆ। ਚੌਪਈ ਤੈਸੇ ਹੀ ਫੂਲ ਗੁਲਾਮ ਜਾਤ ਪਏ, ਹਾਂਜੀ
ਪੈਸੇ ਹੀ ਫੂਲ ਗੁਲਾਮ ਜਾਤ ਭਇਓ। ਇਸੇ ਤਰ੍ਹਾਂ ਗੁਲਾਮ ਨਾਮ ਗੁਲਾਮ ਦਾ ਨੌਕਰ ਦਾ ਨੌਕਰ ਤੋਂ ਸੈਨੀ ਲੈ ਲੈਣਾ। ਇਸ ਐਸੇ ਹੀ ਫੂਲ ਗੁਲਾਮ ਜਾਤ ਭਇਓ। ਇਸੇ ਤਰ੍ਹਾਂ ਫੁੱਲ ਗਿਆ ਜਿਹੜਾ ਗੁਲਾਮ ਸੀ ਇਹ ਜਾਣਨਾ ਕਰੋ ਹੋ ਗਿਆ ਹੰਕਾਰੀ। ਤੈਨੇ ਨਾ ਦ੍ਰਿਟ ਪਰੇ ਆਨਤ ਭਇਓ। ਇਹਨੇ ਆਪਣੀ ਨਿਗਾਹ ਵਿੱਚ ਨੀ ਲਿਆਂਦਾ ਇਹਨਾਂ ਜਿਹੜੇ ਪਹਿਲਾਂ ਆਏ ਸੀ ਇਹਦੇ ਪਾਸ ਗਲੇਰੀਆ ਤੇ ਰਾਮ ਸਿੰਘ। ਕਹਿਲੂਰੀਆ ਕਟੋਚ ਸੰਗ ਲਹਿ। ਇਹ ਕਹਿਲੂਰੀਆ ਵੀ ਤੇ ਕਟੋਚੀ ਜਿਹੜਾ ਕਿਰਪਾਲ ਚੰਦ ਇਹ ਵੀ ਨਾਲ ਲੈ। ਜਾਣਾ ਆਨ ਨਾ ਮੋਸਰ ਮਹਿ ਮਹਿ। ਹਾਂ ਮਹਿ ਮਹਿ ਇਹਨੇ ਜਾਣ ਲਿਆ ਇਹ ਨਾਲ ਸੀ ਨਾ ਪਿੱਛੋਂ ਦੱਸੇ ਕਹਿਲੂਰੀਆ ਤੇ ਕਟੋਚੀਆ ਜਿਹੜਾ। ਕਹਿਣ ਲੱਗਾ ਮੇਰੇ ਸਦਰਸ ਮੈਂ ਧਰਤੀ ਦੇ ਵਿੱਚ ਕੋਈ ਹੈ ਹੀ ਨੀਗਾ ਹੋਰ। ਇਹਨਾਂ ਨੇ ਜਿਹੜਾ ਧਨ ਲਿਆਂਦਾ ਸੀ ਨਾ ਮਿਲਣ ਆਏ ਸੀ ਪਿੱਛੇ ਨਾ ਹੋਏ ਜਿਨ੍ਹਾਂ ਦੇ ਰਹੇ ਹੁਸੈਨੀ ਹੱਥ। ਉਹ ਹੁਸੈਨੀ ਦੇ ਹੱਥ ਚ ਲੱਗੇ ਫੜਾਉਣ ਰਾਜੀਨਾਮਾ ਕਰਨ ਵਾਸਤੇ। ਆਪਾਂ ਰਾਜੀਨਾਮਾ ਕਰ ਲਈਏ। ਆਪਣੇ ਦੇਣ ਲੈਣ ਦਿੰਦਿਆਂ ਲੈਂਦਿਆਂ ਕਰਦਿਆਂ ਹੋਇਆ ਦੇਣਾ ਲੈਣਾ ਜਦੋਂ ਕੀਤਾ ਇਹਨਾਂ ਨੇ ਆਪਸ ਵਿੱਚ ਕੁਰਾਨੇ ਨਾਲ ਝਗੜ ਦਿੰਦਾ ਹੈ। ਕੁਰਾਨੇ ਝਗੜ ਪਏ ਰੌਲਾ ਪੈ ਗਿਆ ਆਪਸ ਵਿੱਚ। ਇਹ ਕਹਿਣ ਲੱਗਾ ਮੈਂ ਨੀ ਲੈਣਾ ਗਾ ਮੈਂ ਤੁਹਾਨੂੰ ਇਸੇ ਤਰ੍ਹਾਂ ਠੀਕ ਕਰਾਂਗਾ। ਉਹ ਕਹਿਣ ਲੱਗਾ ਅੱਛਾ ਤੈਨੂੰ ਘਰੋਂ ਲਿਆ ਕੇ ਦਿੰਦੇ ਹੋਰ ਇਸ ਤਰ੍ਹਾਂ ਕਹਿ ਕੇ ਪਹਿਲਾਂ ਲਿਆਂਦਾ ਤਨ ਲੈ ਗਏ ਘਰ ਨੂੰ ਨਾਲ। ਕੇਰੋ ਜਿਹੜਾ ਹਸੈਨੀ ਸੀ ਇਹ ਤਦੋਂ ਤੇਜ ਤਨ ਤਾਇਓ ਤਪ ਗਿਆ ਤੇਜੀ ਦੇ ਨਾਲ ਬੜਾ ਭਾਰੀ ਸਰੀਰ ਇਸਦਾ। ਭਲਾ ਬੁਰਾ ਕੁਛ ਲਖਤ ਨਾ ਪਏ। ਇਹਨੇ ਵਿਚਾਰ ਹੀ ਨੀ ਕੀਤੀ ਵੀ ਆਹ ਕੰਮ ਚੰਗਾ ਆ ਬੁਰਾ ਜਾਣਿਆ ਹੀ ਨਹੀਂ। ਚੰਦ ਬੰਦ ਨਾ ਲੈ ਕੇ ਵਿਚਾਰ ਇਹਨੇ ਛਾਲ ਵੱਲ ਥੋੜੇ ਮਾਤਰ ਨੀ ਵਿਚਾਰ ਕੀਤੀ। ਜਾਤ ਪਇਓ ਦੇ ਤਬਹਿ ਨਗਾਰਾ। ਜਾਂਦੇ ਨੇ ਨਗਾਰੇ ਤੇ ਚੋਟ ਲਾ ਦਿੱਤੀ ਮੈਂ ਹੁਣ ਦਬਾ ਲੈਂਦਾ ਇਹਨਾਂ ਨੂੰ। ਦਾਵ ਕਾਵ ਤੈਨ ਨਾਇਕ ਨਾ ਕਰਾ। ਨਾਇਕ ਥੋੜੇ ਮਾਤਰ ਵੀ ਦਾਵ ਕਾਵ ਨੀ ਨੀਤੀ ਨੀ ਵਰਤੀ। ਸਿੰਘ ਹੈ ਘੇਰ ਸਸਾ ਕਹੋ ਡਰਾ। ਮਹਾਰਾਜ ਪ੍ਰਮਾਣ ਦੇ ਰਹੇ ਸਿੰਘ ਹੈ ਘੇਰ ਸਸਾ ਕਹੋ ਡਰਾ। ਸੋ ਸਿੰਘ ਸ਼ੇਰ ਨੂੰ ਘੇਰ ਕਰਕੇ ਜਿਵੇਂ ਸਾਹ ਡਰਾਉਣਾ ਚਾਹੇ। ਪੰਦਰਾਂ ਪਹਿਰ ਗਿਰਦ ਤੇ ਕੀਓ। ਇਸ ਤਰ੍ਹਾਂ ਚਾਰ ਚੇਰੇ ਘੇਰਾ ਘਾਤਰਾ ਪਹਾੜੀਆਂ ਦੇ ਪੰਦਰਾਂ ਪੈਰ ਪੰਤਾਲੀ ਘੰਟੇ ਬਣ ਗਏ। ਖਾਣ ਪਾਣ ਤੇ ਜਾਣ ਨਾ ਦਿਓ। ਇਹਨੇ ਖਾਣ ਵਾਸਤੇ ਪੀਣ ਵਾਸਤੇ ਕੋਈ ਵਸਤੂ ਅੰਦਰ ਨਾ ਜਾਣ ਦਿੱਤੀ ਹੁਸੈਨੀ ਨੇ। ਖਾਣ ਪਾਣ ਬਿਨ ਸੂਰ ਰਸਾਏ। ਤੇ ਖਾਣ ਪੀਣ ਤੋਂ ਬਿਨਾਂ ਗੁੱਸੇ ਹੋ ਗਏ ਸੂਰਮੇ। ਕੰਮ ਕਰਨ ਹਿੱਤ ਦੂਤ ਪਠਾਏ। ਹਾਂਜੀ ਮਿੱਤਰਤਾ ਵਧਾਉਣ ਵਾਸਤੇ ਸੂਰਮੇ ਭੇਜੇ। ਫਿਰ ਅੰਦਰੋਂ ਦਾਸ ਨਿਰਖ ਸੰਗ ਸੈਨ ਪਠਾਨੀ। ਮਿੱਤਰਤਾ ਕਰਨ ਵਾਸਤੇ ਦੂਤ ਭੇਜੇ। ਦਾਸ ਨਿਰਖ ਸੰਗ ਸੈਨ ਪਠਾਨੀ। ਸੋ ਦਾਸ ਨਿਰਖ ਸੰਗ ਸੈਨ ਪਠਾਨੀ ਵੇਖ ਕੇ ਨਾਲ ਫੌਜ ਭੇਜੀ ਚੱਲ ਗਏ ਹੋਊਗਾ ਪ੍ਰਗਟ। ਫੂਲ ਗਏ ਤਿੰਨ ਕੀ ਨਹੀਂ ਮਾਨੀ। ਤੇ ਨਾਲ ਵੇਖ ਕਰਕੇ ਫੌਜ ਭੇਜੀ ਤੇ ਹੰਕਾਰੀ ਮੰਨੇ ਨਾ ਇੰਨਾ ਹੰਕਾਰ ਵਿੱਚ ਆ ਗਿਆ ਫੁੱਲ ਗਿਆ। ਦਾਸ ਸਹੰਸਰ ਅਬ ਹੀ ਕਹਿ ਦੇਹੋ। ਕਹਿਣ ਲੱਗਾ ਕਿ ਦਾਸ ਸਹੰਸਰ 10,000 ਅਬ ਹੀ ਹੁਣੇ ਹੀ ਛੇਤੀ ਦੇਣਾ ਕਰੋ ਮੈਂ 5,000 ਨਾਲ ਹੀ ਮੰਨਦਾ ਹੁਣ। ਨਾ ਕਰ ਨੀਚ ਮੂੰਡ ਪਰ ਲੈ। ਇਹ ਮੂੰਡ ਜਿਹੜੇ ਸਹਿਰ ਹੈ ਨਾ ਤੁਹਾਡੇ ਮੁੰਡੇ ਨਾਲ ਪਕੜੇ ਹੋਏ ਹੈ ਇਹਨਾਂ ਦੇ ਪਾੜ ਉੱਪਰ ਲੈ ਹੁਣ ਲੈਣਾ ਕਰੋ ਜਾਣਨਾ ਕਰੋ ਮੀਚ ਮੌਤ ਆਈ ਹੋਈ ਹੈ। ਜੇ ਤਾਂ 10,000 ਮੈਨੂੰ ਦੇ ਦਿਓ ਤੇ ਤੁਹਾਡੇ ਮੁੰਡੇ ਰਾਜੇ ਨੂੰ ਕਹਿੰਦਾ ਮੈਂ ਛੱਡ ਦੇਵਾਂਗਾ। ਜੇ ਨਹੀਂ ਤੇ ਸਮਝ ਲਓ ਤੁਹਾਡੇ ਮੁੰਡਿਆਂ ਦੇ ਸਿਰ ਤੇ ਮੌਤ ਆਈ ਹੋਈ ਹੈ। ਸਿੰਘ ਸੰਗਤੀਆ ਤਹਾਂ ਪਠਾਏ। ਇਹ ਸਿੰਘ ਸੰਗਤੀਆ ਸਿੰਘ ਸੀ 10ਵੇਂ ਪਾਤਸ਼ਾਹ ਨਾਲ ਸਤਿਗੁਰੂ ਨੇ ਉਹ ਨਾਲ ਭੇਜਿਆ ਸੀ। ਗੋਪਾਲੇ ਸੋ ਧਰਮ ਦੇ ਲਿਆਏ। ਇਹ ਗੋਪਾਲ ਜਿਹੜਾ ਸੀ ਨਾ ਇਹਨੂੰ ਮਾਰੇ ਨੇ ਧਰਮ ਨਿਜਮ ਸਧਰਮ ਨਾਮ ਹੈ ਨਿਜਮ ਦੇ ਕੇ ਲਿਆਂਦਾ ਸੀ ਨਾਲ ਭਾਈ ਸੰਗਤੀਏ ਨੂੰ। ਦਿਨ ਕੇ ਸੰਗ ਨਾ ਹੁਣ ਕੀ ਬਣੀ। ਇਹਨਾਂ ਨਾਲ ਬਣੀ ਨੀ ਗੋਪਾਲੇ ਦੀ ਤੇ ਸੰਗਤੀਆ ਸਿੰਘ ਦੀ ਹਸੈਨੀ ਦੇ ਨਾਲ। ਸਭ ਕਿਰਪਾਲ ਚਿਤਮੋ ਇਹ ਗਣੀ। ਜਿਹੜਾ ਕਿਰਪਾਲ ਆ ਨਾ ਕਟੋਚੀਆ ਬਹੁਤ ਸ਼ੈਤਾਨ ਦੀ ਟੂਟੀ ਇਹਦੇ ਮਨ ਵਿੱਚ ਉਸ ਵੇਲੇ ਵਿਚਾਰਿਆ। ਕਹਿੰਦਾ ਐਸ ਇਹੋ ਜਿਹਾ ਘਾਤ ਮੁੜ ਕੇ ਨੀ ਹੱਥ ਚਾਉਣਾ ਹੁਸੈਨੀ। ਸਭ ਹੂੰ ਫੇਰ ਸਮੋ ਛਲ ਜਾਏ। ਫੇਰ ਸਮਾਂ ਛਲ ਜਾਂਦਾ ਸਾਰਿਆਂ ਨੂੰ ਇੱਕ ਵਾਰ ਸਮਾਂ ਹੱਥੋਂ ਖੁੰਝ ਜਾਵੇ। ਗੋਪਾਲੇ ਸੋ ਅਬੇ ਗਹਿ ਲੀਜੇ। ਇਹ ਗੋਪਾਲ ਨੂੰ ਹੁਣ ਹੀ ਪਕੜ ਲੈ। ਕੈਦ ਕੀਜੀਏ ਕੈ ਬਦ ਕੀਜੇ। ਜਾਂ ਇਹਨੂੰ ਕੈਦ ਕਰ ਲੈ ਤੇ ਜਾਂ ਬਾਹਰ ਨਾਸ ਕਰ ਦੇ। ਤਨਕ ਭਨਕ ਜਬ ਤੈਨ ਸੁਣ ਪਾਈ। ਤੇ ਤਨਕ ਥੋੜੀ ਜਿਹੀ ਭਨਕ ਕਨਸੋ ਆਵਾਜ਼ ਇਹਦੇ ਕੰਨ ਚ ਪੈ ਗਈ ਗੋਪਾਲ ਦੇ। ਨਿਜ ਦਲ ਜਾਤ ਭਇਓ ਪਟਰ। ਇਹ ਛੇਤੀ ਨਾਲ ਆਪਣੇ ਸੂਰਮਿਆਂ ਦੇ ਪਟਰ ਆਏ। ਸੂਰਮਿਆਂ ਦੇ ਦਲ ਫੌਜ ਵਿੱਚ ਜਾ ਵੜਿਆ। ਮਦ ਭਾਰ ਛੰਦ ਜਬ ਗਯੋ ਗੋਪਾਲ। ਜਦੋਂ ਪਕੜ ਲਿਆ ਗਯੋ ਗਯੋ ਨੀ ਗਯੋ ਹੁਣ ਜਬ ਗਯੋ ਗੋਪਾਲ। ਜਦੋਂ ਗਿਆ ਚਲਿਆ ਗਿਆ ਗੋਪਾਲ। ਗੁਪਿਓ ਕਿਰਪਾਲ। ਇਹ ਕਿਰਪਾਲ ਕਟੋਚੀਆ ਗੁੱਸੇ ਹੋ ਗਿਆ। ਹਿੰਮਤ ਹੁਸੈਨ ਹਿੰਮਤ ਹੁਸੈਨ ਦੋਵੇਂ ਜੁੰਮੇ ਲੁਝੈਨ। ਹਾਂਜੀ ਜੁੰਮੇ ਚੱਲ ਪਏ ਸੂਰਮੇ ਲੁਝਾਣ ਲੁਝਣ ਵਾਸਤੇ ਜੂਝਣ ਵਾਸਤੇ। ਲੁਝਣ ਵਾਸਤੇ ਦਾ ਨਾਮ ਸੂਰਮਾ ਹੁੰਦਾ। ਜੁੰਮੇ ਚੱਲਣ ਦਾ ਨਾਮ ਹੈ। ਕਰਕੇ ਗੁਮਾਨ ਹੰਕਾਰ ਕਰਕੇ। ਜੁੰਮੇ ਜਵਾਨ ਚੱਲਦੇ ਆ ਜਵਾਨ। ਵੱਜੇ ਤਬਲ ਤਬਲ ਸਮੂਹ ਵੱਜੇ ਵੱਜਦੇ ਆ ਵਾਜੇ। ਦੁੰਦਪ ਦਬਲ ਦਬਲ ਕੇ ਦੌੜ ਕੇ ਚੰਗੀ ਤਰ੍ਹਾਂ ਕੱਸ ਕੇ ਧੌਂਸੇ।